ਕੇ ਦਿੰਦੇ ਉਹ ਫਿਰ ਬੰਦਾ ਘਰ ਜਾ ਕੇ ਪਾਪਾ ਜਿੱਥੇ ਜਾ ਲਾ ਕੇ ਜਾਂਦਾ ਰਸਤੇ ਮਿਲਦੇ ਉੱਥੋਂ ਜ਼ਰੂਰ ਆ ਉਹਨੂੰ ਪਾਣੀ ਉਸਤਾਦ ਜੀ ਚੈਨ ਦੀ ਕਟਾਈ ਕਦੋਂ ਹੋਈ? ਮਤਲਬ ਮਾਲ ਦੀ ਹੋਏ ਹਾਂਜੀ ਬੜੀ ਮੁਸ਼ਕਿਲ ਹੈ ਸਾਡਾ ਬੰਦੇ ਤੋਂ ਬਿਮਾਰ ਹੈ ਗਿਆ ਇੱਕ ਉਹ ਤਾਂ ਲੰਮਾ ਪਿਆ ਇੱਕ ਪੈਰ ਤੇ ਸੜਿਆ ਇਹ ਅੱਜ ਟਾਈ ਹੋ ਰਹੀ ਸੀ ਬਾਹਰ ਬੜਾ ਮਾਲ ਪਿਆ ਜਦੋਂ ਥੋੜੀ ਵੇਲਾ ਨਹੀਂ ਕੱਢ